बोलो सतगुरु देव की जय। सभी भक्तात्माओं से प्रार्थना है, सुबह के नित्यनेम का समय हो गया है। सभी भक्तात्माओं से प्रार्थना है, पुनर्निवेदन है, सुबह के नित्यनेम का समय हो गया है, नित्यनेम स्थल पर आने की कृपा करें। सत साहिब बंदी छोड़ कबीर साहिब की जय। बंदी छोड़ गरीब दास जी महाराज की जय। स्वामी राम देवानंद जी महाराज की जय। बंदी छोड़ सतगुरु रामपाल जी महाराज की जय। सर्व संतों की जय, सर्व भक्तों की जय, धर्मी पुरुषों की जय, श्री काशी धाम की जय, श्री छुड़ानी धाम की जय, श्री करौता धाम की जय। ग्रीव नमो नमो सत पुरशको नमस्कार गुरु के नही सुर नर मुनि जन सतगुरु साहेब संत सब है डंडो तुम प्रणाम आगे पीछे मधुवे तिनको कुर्बान नराकार निर्विषम काल जाल बंजनम निर्लेपम निज निरगुणम अकल अनुभवे सोन गुणम सोहम सुरति समाप्तम सकल समाप्तम अम्बे परवा था है वार पार नहीं मद तम ग्रीव जो सुमर सिद्ध होई गण नायक गलता ना करो आज गणेश मनाऊ गण नायक देवन देवा चरण कमल लौलाऊ आदि अंत कम सेवा परम शक्ति संगीतम ऋद सिद्धदाता सोई अविगत गुण अतीतम सत पुरुष निर्मोही जगदम्बा जगदीशम मंगल रूप मुरारी तन मन अर्पुण शीशम भक्ति मुक्ति भंडारी सुर नर मुनि जन जावे ब्रह्मा विष्णु महेशा शेष सहस मुख गावे आदि इंद्र कुबेर सरीखा वरुण धर्म राय जावे समरथ जीवन जी का मन नीचा फल पावे तैतीस कोट अधारा जावे सहस अठासी उतरे भव जल पारा कट है यम की फांसी तैतीस कोट अधारा जावे सहस अठासी उतर भव जल पारा कट है यम की फांसी मंत्र अनाहत मंत्र सुख सलाहत मंत्र अजोक मंत्र बेसुन मंत्र निर्वाण मंत्र थीर है आदि मंत्र युग आदि मंत्र गंगी मंत्र सदा सतंगी मंत्र लवलीन मंत्र गैर गंभीर है सोहम सुभान मंत्र अगम अनुराग मंत्र निर्भय अडोल मंत्र निर्गुण निर्बंध मंत्र निश्चल मंत्र गैबी गुलजार मंत्र निर्भय निर्धार मंत्र सुमर सुकृत मंत्र अगमी अपंच मंत्र अदली मंत्र जलम फराक मंत्र बिन रसना लाभ मंत्र जल मिल जहूर मंत्र सर्वम भरपूर मंत्र सैलान मंत्र सार निरंकार गर्क मंत्र तेज पुंज बरक मंत्र अदली अबंध मंत्र अजपा निरसंत मंत्र अवगत नाद मंत्र दिल में दीदार वाणी विनोद मंत्र आनंद सोध मंत्र कुर्सी करार मंत्र अनभय उचार मंत्र उद्भुत मंत्र पजल साहिब सतराम मंत्र साईं निकाम मंत्र बालक प्रकाश मंत्र
ਮੰਤਰ ਹੀ ਰੰਬਰ ਉਲਾਸ ਮੰਤਰ ਮੋਲੇ ਬਲਾਸ ਮੰਤਰ ਪਰਗ ਬੀਜ ਕਰ ਸਾਹਿਬ ਸਤਰਾਮ ਮੰਤਰ ਸਾਈ ਨਿਕਾਮ ਮੰਤਰ ਪਾਰਕ ਪ੍ਰਕਾਸ਼ ਮੰਤਰ ਹੀ ਰੰਬਰ ਉਲਾਸ ਮੰਤਰ ਮੋਲੇ ਬਲਾਰ ਮੰਤਰ ਪਰਗ ਬੀਜ ਕਰ ਅਤ ਗੁਰ ਦੇਵ ਕਾਂਗ ਗ੍ਰਿਪਰ ਪਟਨ ਪਰ ਲੋਕੇ ਹੈ ਜਾ ਅਦਲੇ ਸਤਿਗੁਰ ਸਾਰ ਭਗਤੀ ਹੈ ਛੇ ਉਤਰੇ ਪਾਇਆ ਅੰਗੀਕਾਰ ਗ੍ਰਿਵੈ ਸਾ ਸਤਿਗੁਰੂ ਹਮੇ ਲਿਆ ਅਰਲ ਪੰਖੀ ਜਾਤੇ ਕਾਇਆ ਮਾਇਆ ਨਾ ਵਹਾ ਨਹੀਂ ਪਿੰਡ ਨਹੀਂ ਗਾਤੇ ਗ੍ਰਿਵੈ ਸਾ ਸਤਿਗੁਰੂ ਹਮੇ ਲਿਆ ਉਦਲ ਹਿਰੰਬਰ ਆਤੇ ਐਸਾ ਸਤਿਗੁਰੂ ਹਮੇ ਲਿਆ ਸੁਨ ਵਿਦੇਸ਼ੀ ਆਹਾਪੇ ਰੋਮ ਰੋਮ ਪ੍ਰਕਾਸ਼ ਹੈ ਦੀਨਿਆ ਅਜ ਪਾਦਾ ਪੈ ਮਸਤਾਕੇ ਪਿਆਲਾ ਪਿਆਰਾ ਪ੍ਰੇਮ ਕਾ ਗਗਨ ਮੰਡਲ ਗਰਗਾ ਪੈ ਗਰੀਬ ਐਸਾ ਸਤਿਗੁਰੂ ਹਮੇ ਲਿਆ ਸਿੰਧ ਸੁਰਤ ਕੀ ਸਹਿਨ ਅੰਦਰ ਪ੍ਰਕਾਸ਼ ਅਜਬ ਸੁਣਾਏ ਬੈਨ ਗਰੀਬ ਐਸਾ ਸਤਿਗੁਰੂ ਹਮੇ ਲਿਆ ਸੁਰਤ ਸੰਧੂ ਕੀ ਸਹਿਨ ਐਸਾ ਸਤਿਗੁਰੂ ਹਮੇ ਲਿਆ ਸੁਰਤ ਸੰਧੂ ਕੇ ਤੀਰ ਸਭ ਸੰਤਨ ਸਿਰ ਤਾਲੇ ਸਤਿਗੁਰੂ ਅਦਲ ਕਬੀਰ ਗਰੀਬ ਐਸਾ ਸਤਿਗੁਰੂ ਹਮੇ ਲਿਆ ਸੁਰਤ ਸੰਧੂ ਕੇ ਮਾਹੀ ਸ਼ੁਭ ਸਰੂਪੇ ਅੰਗ ਪਿੰਡ ਪ੍ਰਾਣੇ ਛਾਹੀ ਐਸਾ ਸਤਿਗੁਰੂ ਹਮੇ ਲਿਆ ਗਲਤਾਨਾ ਗੁਲਜ਼ਾਰ ਵਾਰ ਵਾਰ ਕੇ ਮਤ ਨਹੀਂ ਨਹੀਂ ਹਲਕਾ ਨਹੀਂ ਭਾਰ ਗਰੀਬ ਐਸਾ ਸਤਿਗੁਰੂ ਹਮੇ ਲਿਆ ਸੁਰਤ ਸੰਧੂ ਕੇ ਮੰਜੇ ਅੰਡੋ ਆਨੰਦ ਪੋਖੇ ਹੈ ਬੈਨ ਸੁਣਾਵੇ ਕੁੰਜ ਗਰੀਬ ਐਸਾ ਸਤਿਗੁਰੂ ਹਮੇ ਲਿਆ ਸੁਰਤ ਸੰਧੂ ਕੇ ਨਾਲ ਪੀਤਾਮਰਤਾ ਖੇ ਦੈਰੋ ਬਾਣੀ ਸ਼ਬਦ ਰਿਸਾਲ ਸੁਰਤ ਸੰਧੂ ਕੇ ਨਾਲ ਗਮਨ ਕੀਆ ਪਰ ਲੋਕ ਸੇ ਅਲ ਪੰਕੀ ਚਾਲ ਗਰੀਬ ਐਸਾ ਸਤਿਗੁਰੂ ਹਮੇ ਸੁਰਤ ਸਿੰਧੂ ਕੇ ਨਾਲ ਗਿਆਨ ਯੋਗ ਔਰ ਭਗਤੀ ਸਭ ਦੀਨੀ ਨਜ਼ਰ ਨਿਹਾਲ ਗਰੀਬ ਐਸਾ ਸਤਿਗੁਰੂ ਹਮੇ ਲਿਆ ਬੇਪਰਵਾਹ ਬੰਦ ਪ੍ਰਭਾਂਸ ਪੂਰਨ ਪੂਰਸ ਰੋਮ ਰੋਮ ਰਵੀ ਚੰਦ ਗਰੀਬ ਐਸਾ ਸਤਿਗੁਰੂ ਹਮੇ ਲਿਆ ਜਿੰਦਾ ਜਗਦੀਸ ਸੁਨ ਵਿਦੇਸ਼ੇ ਮਿਲ ਗਿਆ ਛਤਰ ਮੁਕਟ ਹੈ ਸੀਸ ਗਰੀਬ ਸਤਿਗੁਰ ਕੇ ਲਕਸ਼ਣ ਕਹੂੰ ਮਧੁਰੇ ਬੈਨ ਵਿਨੋਦ ਸਤਿਗੁਰੂ ਕੇ ਲਕਸ਼ਣ ਕਹੂੰ ਅਚਲ ਵਿਹੰਗਮ ਚਾਲ ਹਮ ਹਮਰਾ ਪੁਰ ਲੈ ਗਿਆ ਗਿਆਨ ਸ਼ਬਦ ਸਰਗਾਲ ਗਰੀਬ ਐਸਾ ਸਤਿਗੁਰੂ ਹਮੇ ਲਿਆ ਤੁਰਿਆ ਕੇ ਤੀਰ ਬਗਲ ਵਿਦਿਆ ਬਾਣੀ ਕਹਿ ਛਾਨ ਨੀਰ ਖੀਰ ਗਰੀਬ ਜਿੰਦਾ ਜੋਗੀ ਜਗਤ ਗੁਰੂ ਮਾਲਕ ਮਰਸ਼ਦ ਪੀਵ ਕਾਲ ਕਰਮ ਲਾਗੇ ਨਹੀਂ ਨਹੀਂ ਸੰਕਾ ਨਹੀਂ ਸੀਵ ਜਿੰਦਾ ਜੋਗੀ ਜਗਤ ਗੁਰੂ ਮਾਲਕ ਮੁਰਸ਼ਦ ਪੀਰੇ ਦੋ ਦਿਨ ਝਗੜਾ ਮੰਡਿਆ ਪਾਇਆ ਨਹੀਂ ਸਰੀਰ ਗਰੀਬ ਜਿੰਦਾ ਜੋਗੀ ਜਗਤ ਗੁਰੂ ਮਾਲਕ ਮੁਰਸ਼ਦ ਪੀਰੇ ਮਾਰਾ ਬਲਕਾ ਭੇਦ ਸੇ ਲਗੇ ਗਿਆਨ ਕੇ ਤੀਰ ਗਰੀਬ ਐਸਾ ਸਤਿਗੁਰੂ ਹਮੇ ਲਿਆ ਤੇਜ ਪੁੰਜ ਕੇ ਆਉਂਗੇ ਗਰੀਬ ਐਸਾ ਸਤਿਗੁਰੂ ਹਮੇ ਲਿਆ ਤੇਜ ਪੁੰਜ ਕੀ ਲੋਏ ਤਨ ਮਨ ਹਰ ਪੋ ਸੇ ਸਕੂ ਹੋਣੀ ਹੋਏ ਸੁ ਹੋਏ ਗਰੀਬ ਐਸਾ ਸਤਿਗੁਰੂ ਹਮੇ ਲਿਆ ਕੋਲੇ ਅਗਮ ਦੀਪ ਕੋ ਲੈ ਗਿਆ ਜਹਾਂ ਬ੍ਰਹਮ ਦਰਬਾਰ ਗਰੀਬ ਐਸਾ ਸਤਿਗੁਰੂ ਹਮੇ ਲਿਆ ਖੋਲੇ ਬਦਰ ਕਪਾਟ ਗਰੀਬ ਐਸਾ ਸਤਿਗੁਰੂ ਹਮੇ
ਮਾਰੀ ਗੈਸੀ ਗੈਨੇ ਰੋਮ ਰੋਮ ਸਾਰਤੀ ਪਲਕ ਨਹੀਂ ਹੈ ਚੈਨ ਗ੍ਰਿ ਸਤਿਗੁਰੂ ਬਲਕਾ ਖੈਚੇ ਕਰੇ ਲਾਇਆ ਬਾਨ ਜੂ ਗ੍ਰਿਵ ਸਤਿਗੁਰ ਮਾਰਿਆ ਬਾਨ ਕਸਰੀ ਬ੍ਰਹਮ ਕਰਮ ਸਭ ਜਰ ਗਏ ਲੇਖ ਵਤ ਸਭ ਹੈ ਚੇ ਗ੍ਰਿਵ ਸਤਿਗੁਰੂ ਆਏ ਦਇਆ ਕਰੀ ਐਸੇ ਦੀਨ ਦਿਆਲ ਜਠਰਗਨੀ ਪ੍ਰਤਪਾਲ ਗ੍ਰਿਵ ਜਠਰਗਨੀ ਸੇ ਰਾਖੀਆ ਪਿਆਇਆ ਅਮ੍ਰਛੀ ਰੇ ਯੁਗਨ ਯੁਗਨ ਸਤਸੰਗ ਹੈ ਸਮਝ ਕੁਟਨ ਵੇ ਪੀ ਸੰਕਟ ਮੇਟੇ ਹੈ ਆਉਂਦੇ ਮੁਖ ਨਹੀਂ ਆਵੇ ਐਸਾ ਸਤਿਗੁਰ ਸੇ ਜਮ ਸੇ ਛੁੜਾਏ ਗ੍ਰਿਵ ਜਮ ਜੋ ਰਾਜਾ ਸੇ ਡਰ ਧਰਮ ਰਾਏ ਕੇ ਦੂਤੇ ਚੋਦੇ ਕੋਟ ਨ ਚੰਪਈ ਜਮ ਸਤਿਗੁਰ ਕੀ ਕੂਤੇ ਜਮ ਜੋ ਰਾਜਾ ਸੇ ਡਰ ਧਰਮ ਰਾਏ ਦਰਧੀਰੇ ਐਸਾ ਸਤਿਗੁਰ ਇੱਕ ਹੈ ਅਦਲੀ ਅਦਲ ਕਬੀਰੇ ਗ੍ਰਿਵ ਜਮ ਜੋ ਰਾਜਾ ਸੇ ਡਰ ਮਿਟੇ ਕਰਮ ਕੇ ਅੰਕੇ ਕਾਗਜ ਕੀ ਰੇ ਜਮ ਜੋ ਰਾਜਾ ਸੇ ਡਰ ਮਿਟੈ ਕਰਮ ਕੇ ਲੇਖ ਅਦਲੀ ਅਦਲ ਕਬੀਰੇ ਕੁਲ ਕੇ ਸਤਿਗੁਰੂ ਏਕ ਗ੍ਰਿਵ ਐਸਾ ਸਤਿਗੁਰੂ ਹਮ ਲਿਆ ਪਹੁੰਚਿਆ ਮੰਜ ਨਿਧਾਨ ਨੌਕਾ ਨਾਮ ਚੜਾਇਆ ਕਰੇ ਪਾਰ ਕੇ ਪਰਮਾਨ ਗ੍ਰਿਵ ਐਸਾ ਸਤਿਗੁਰੂ ਹਮ ਲਿਆ ਬਹੁ ਸਾਗਰ ਕੇ ਮਾਹੀ ਨੌਕਾ ਨਾਮ ਚੜਾਇਆ ਕਰੇ ਲੇਰਾ ਕੇ ਨਿਧਾਨ ਐਸਾ ਸਤਿਗੁਰੂ ਹਮੇ ਲਾ ਬਹੁ ਸਾਗਰ ਕੇ ਬੀਚ ਖੇਵਟ ਸਭ ਕੋ ਖੇਵਤਾ ਕਿਆ ਉਤਮ ਕਿਆ ਨੀਚੇ ਗ੍ਰਿਵ ਚੌਰਾਸੀ ਕੀ ਧਾਰ ਮੈਂ ਬਹੇ ਜਾਤੇ ਜੀਵੇ ਐਸਾ ਸਤਿਗੁਰੂ ਹਮੇ ਲਾ ਲੇ ਪਰਸਾਇਆ ਪੀਵੇ ਗ੍ਰਿਵ ਲਖ ਚੌਰਾਸੀ ਧਾਰ ਮੈਂ ਬਹੇ ਜਾਤੇ ਹੰਸੇ ਐਸਾ ਸਤਿਗੁਰੂ ਹਮੇ ਲਾ ਅਲਖ ਲਖਾਇਆ ਬੰਸੇ ਗ੍ਰਿਵ ਮਾਇਆ ਕਾਰਸ ਪੀਏ ਕਰ ਫੁੱਟ ਗਏ ਦੋਨੇ ਨੇ ਐਸਾ ਸਤਿਗੁਰੂ ਮਾਇਆ ਕਾਰਸ ਪੀਏ ਕਰੇ ਹੋ ਗਏ ਡਾਮਾ ਡੋਲੇ ਐਸਾ ਸਤਿਗੁਰੂ ਹਮੇ ਲਾ ਗਿਆਨ ਯੋਗ ਦੀਆ ਖੋਲ ਗ੍ਰਿਵ ਮਾਇਆ ਕਾਰਸ ਪੀਏ ਕਰੇ ਹੋ ਗਏ ਭੂਤ ਖਈਸੇ ਐਸਾ ਸਤਿਗੁਰੂ ਹਮੇ ਲਾ ਭਗਤੀ ਲਈ ਬਖਸ਼ੀਸੇ ਗ੍ਰਿਵ ਮਾਇਆ ਕਾਰਸ ਪੀਏ ਕਰੇ ਫੁੱਟ ਗਏ ਪਟਚਾਰੇ ਐਸਾ ਸਤਿਗੁਰੂ ਹਮੇ ਲਾ ਲੋਇਨ ਸੰਖੂ ਗਾਰੇ ਗ੍ਰਿਵ ਮਾਇਆ ਕਾਰਸ ਪੀਏ ਕਰੇ ਐਸਾ ਸਤਿਗੁਰੂ ਹਮੇ ਲਾ ਗਿਆਨ ਯੋਗ ਪ੍ਰਵੀਨ ਗ੍ਰਿਵ ਮਾਇਆ ਕਾਰਸ ਪੀਏ ਕਰ ਗਏ ਸਟ ਤਲ ਗਾਰਤ ਗੋਰੇ ਐਸਾ ਸਤਿਗੁਰੂ ਹਮੇ ਲਾ ਪ੍ਰਗਟ ਲਿਏ ਬੋਰੇ ਗ੍ਰਿਵ ਸਤਿਗੁਰੂ ਜਿਨੇ ਕੋ ਕਛੁ ਨਾਹੀ ਸੰਮਨ ਕੋ ਸਾ ਟਾਕਿਆ ਸੇਉ ਬੈਠ ਚੜਾਈ ਗ੍ਰਿਵ ਸਿਰ ਸਾਟੇ ਕੀ ਭਗਤੀ ਹੈ ਔਰ ਕਛੁ ਨਹੀਂ ਬਾਤ ਸਿਰ ਕੈ ਸਾਟੇ ਪਾਈਏ ਅਵਗਤ ਅਲਖ ਨਾਥ ਗ੍ਰਿਵ ਸੀਸ ਤੁਮਾਰਾ ਜਾਏਗਾ ਕਰ ਸਤਿਗੁਰ ਕੂ ਦਾਨ ਮੇਰਾ ਮੇਰੀ ਛੋੜ ਦੇ ਯੁਹੀ ਗੋਈ ਮੈਦਾਨ ਕਰ ਸਤਿਗੁਰ ਕੀ ਬੇਟੇ ਨਾਮ ਨਿਰੰਤਰ ਲੇਜੇ ਯਮ ਕੇ ਲਗੇ ਨਾ ਭੇਟੇ ਗ੍ਰਿਵ ਸਾਹਿਬ ਸੇ ਸਤਿਗੁਰੂ ਬੈ ਸਤਿਗੁਰ ਸੇ ਬੈ ਸਾਧ ਯੇ ਤੀਨੋ ਏਕ ਹੈ ਕਦੀ ਕਛੁ ਅਗਨ ਅਗਾਦ ਗ੍ਰਿਵ ਸਾਹਿਬ ਸੇ ਸਤਿਗੁਰ ਬੈ ਸਤਿਗੁਰ ਸੇ ਬੈ ਸੰਤ ਦਰ ਦਰ ਵੇਖ ਵਿਸਾਲੇ ਅੰਗ ਖੇਲੇ ਆਦਰ ਉਤਾਰੇ ਪਾਰੇ ਬ੍ਰਹਮੇ ਟੈ ਆਵਾ ਗੁਣਵਾਰ ਗ੍ਰਿਵ ਬੰਦੇ ਗੁੰਗੇ ਗੁਰੂ ਗਣੇ ਲੰਗੜੇ ਲੋਬੀ ਲਾਖ ਸਾਹਿਬ ਸੇ ਪਰਚੇ ਨਹੀਂ ਕਾਮ ਨਾਮ ਸਾਖ ਗ੍ਰਿਵ ਐਸਾ ਸਤਿਗੁਰੂ ਸੇ
ਸ਼ਬਦ ਸਮਾਨਾ ਹੋਵੇ। ਬਹੁ ਸਾਗਰ ਮੈਂ ਡੁੱਬਤੇ ਪਾਰ ਨ ਗਾਵੈ ਸੋਏ, ਗਰੀਬ ਐਸਾ ਸਤਿਗੁਰੁ ਸੇਈਏ, ਸੋਹਣ ਸਿੰਧੁ ਮਿਲਾਪੈ, ਤੁਰਿਆ ਮਧਿ ਆਸਨ ਕਰੈ ਮੇਟੈ ਤਿੰਨੂ ਤਾਪੈ, ਤੁਰਿਆ ਪਰ ਪੁਰੀਆ ਮਹਿਲ ਪਾਰ ਬ੍ਰਹਮ ਕਾ ਦੇਸੇ, ਐਸਾ ਸਤਿਗੁਰੁ ਸੇਈਏ ਸ਼ਬਦ ਵਿਗਿਆਨਾ ਨੇਸੇ, ਗਰੀਬ ਤੁਰਿਆ ਪਰ ਪੁਰੀਆ ਐਸਾ ਸਤਿਗੁਰ ਸੇ ਹੰਸ ਕਰੈ ਨੇ ਕਾਮ, ਗਰੀਬ ਤੁਰਿਆ ਪਰ ਪੁਰੀਆ ਮਹਿਲ ਪਾਰ ਬ੍ਰਹਮ ਕਾ ਲੋਕ, ਐਸਾ ਸਤਿਗੁਰ ਸੇ ਹੰਸ ਪਠਾਵੈ ਮੋਖ, ਗਰੀਬ ਤੁਰਿਆ ਪਰ ਪੁਰੀਆ ਮਹਿਲ ਪਾਰ ਬ੍ਰਹਮ ਕਾ ਦੀਪ, ਐਸਾ ਸਤਿਗੁਰ ਸੇ ਰਾਖੈ ਸੰਗ ਸਮੀਪ, ਗਰੀਬ ਗਗਨ ਮੰਡਲ ਗਾਦੀ ਜਹਾਂ ਪਾਰ ਬ੍ਰਹਮ ਅਸਥਾਨ, ਸੁਨ ਸਿਖਰ ਕੇ ਮਹਿਲ ਮੈਂ ਹੰਸ ਕਰੈ ਵਿਸਰਾਮ, ਗਰੀਬ ਸਤਿਗੁਰ ਪੂਰਨ ਬ੍ਰਹਮ ਹੈ ਸਤਿਗੁਰੁ ਆਪ ਅਵੇਖ, ਯਾ ਮੈਂ ਮੀਨ ਨਮੇਖ, ਗਰੀਬ ਸਤਿਗੁਰੁ ਆਦ ਅਨਾਦੀ ਹੈ ਸਤਿਗੁਰੁ ਮਧ ਹੈ ਮੂਲ, ਸਤਿਗੁਰੁ ਕੋ ਸਿੱਧ ਦਾ ਕਰੂ ਏਕ ਪਲਕ ਨਹੀਂ ਭੂਲ, ਗਰੀਬ ਪੱਟਣ ਗਾਟ ਲਖਾਈਆਂ ਅਸ਼ਟਕਮਲ ਦਲ ਸੇਦ, ਗਰੀਬ ਗਾਟ ਲਖਾਈਆ ਅਗਮ ਭੂਮਿਕਾ ਬੇਵੇ, ਐਸਾ ਸਤਿਗੁਰੂ ਹਮੇਲਾ ਅਸ਼ਟਕਮਲ ਦਲ ਸੇਵ, ਗਰੀਬ ਪਰ ਪਲਟਨ ਕੀ ਪੀਠ ਮੈਂ ਸਤਿਗੁਰੂ ਲੈ ਗਿਆ ਮੋਹੀ, ਸਿਰ ਸਾਟੇ ਸੌਦਾ ਹੋਆ ਅਗਲੀ ਪਿਛਲੀ ਖੋਈ, ਗਰੀਬ ਪਰ ਪਲਟਨ ਕੀ ਪੀਠ ਮੈਂ ਸਤਿਗੁਰੂ ਲੈ ਗਿਆ ਸਾਹ, ਪਰ ਪਲਟਨ ਕੀ ਪੀਠ ਮੈਂ ਐ ਸਤਿਗੁਰ ਕੀ ਆਟੇ, ਜਾਹੀ ਰੇ ਮਾਨਕ ਬਿਕੈ ਸੌਦਾਗਰ ਸੋ ਸਾਟੇ, ਗਰੀਬ ਪਰ ਪਟਨ ਕੀ ਪੀਠ ਮੈਂ ਸੌਦਾ ਹੈ ਨਿਸਾਰੇ, ਸਤਿਗੁਰ ਲੈ ਗਿਆ ਔਗਣ ਘਾਟ ਉਤਾਰੇ, ਗਰੀਬ ਪਰ ਪਟਨ ਕੀ ਪੀਠ ਮੈਂ ਪ੍ਰੇਮ ਪਿਆਲੇ ਖੂਬ, ਜਾਂ ਸਤਿਗੁਰ ਲੈ ਗਿਆ ਮਤਵਾਲਾ ਮਹਿਬੂਬ, ਗਰੀਬ ਪਰ ਪਟਨ ਕੀ ਪੀਠ ਮੈਂ ਮਤਵਾਲੇ ਮਸਤਾਨ, ਹਮਕੋ ਸਤਿਗੁਰ ਲੈ ਗਿਆ ਅਮਰਾਪੁਰ ਅਸਥਾਨ, ਗਰੀਬ ਅੰਕ ਨਾਲ ਕੇ ਅੰਤਰੇ ਤ੍ਰਿਵੇਣੀ ਕੇ ਧੀਰ, ਮਾਨ ਸਰੋਵਰ ਹੰਸੇ ਵਾਣੀ ਗੋਕਲ ਕੀਰ, ਗਰੀਬ ਅੰਕ ਨਾਲ ਕੇ ਅੰਤਰੇ ਤ੍ਰਿਵੇਣੀ ਕੇ ਧੀਰੇ, ਜਾਂ ਸਤਿਗੁਰ ਲੈ ਗਿਆ ਚਵੈ ਮੇਰ ਸਖੀਰੇ, ਗਰੀਬ ਅੰਕ ਨਾਲ ਕੇ ਅੰਤਰੇ ਤ੍ਰਿਵੇਣੀ ਕੇ ਧੀਰੇ, ਜਾਂ ਸਤਿਗੁਰ ਲੈ ਗਿਆ ਬੰਦੀ ਛੋੜ ਕਬੀਰ, ਗਰੀਬ ਔਰ ਗੁਫਾ ਮੈਂ ਬੈਠੇ ਕਰ ਐਸਾ ਸਤਿਗੁਰੂ ਗਿਆ ਸੌਦਾ ਰੋਕਮ ਰੋਕ, ਗਰੀਬ ਔਰ ਗੁਫਾ ਮੈਂ ਬੈਠੇ ਕਰੇ ਨਵੀ ਮਾਰਸ ਤੋਲ, ਐਸਾ ਸਤਿਗੁਰੂ ਮਿਲ ਗਿਆ ਬਜਰ ਭੋਲ ਦੇ ਖੋਲ, ਗਰੀਬ ਔਰ ਗੁਫਾ ਮੈਂ ਬੈਠੇ ਕਰੇ ਨਵੀ ਮਾਰਸ ਜੋਖ, ਐਸਾ ਸਤਿਗੁਰੂ ਮਿਲ ਗਿਆ ਲੈ ਗਿਆ ਹਮ ਪਰ ਲੋਕ, ਗਰੀਬ ਪਿੰਡ ਬ੍ਰਹਮਣ ਸੇ ਅਗਮ ਹੈ ਨਿਆਰੀ ਸਿੰਧੂ ਸਮਾਹਤ, ਐਸਾ ਸਤਿਗੁਰੂ ਮਿਲ ਗਿਆ ਦੇਖਿਆ ਅਗਮ ਅਗਾਦ, ਪਿੰਡ ਬ੍ਰਹਮਣ ਸੇ ਅਗਮ ਹੈ ਨਿਆਰੀ ਸਿੰਧੂ ਸਮਾਦੇ, ਐਸਾ ਸਤਿਗੁਰ ਮਿਲ ਗਿਆ ਦਿਆ ਰੱਖੇ ਪ੍ਰਸਾਦ, ਗਰੀਬ ਘਟ ਘਾਟੀ ਉਤਰੇ ਸਤਿਗੁਰ ਕੇ ਉਪਦੇਸ਼, ਪੂਰਨ ਪਦ ਪ੍ਰਕਾਸ਼ਿਆ ਗਿਆਨ ਯੋਗ ਪਰਵੇਸ਼, ਗਰੀਬ ਸੁਨ ਸਰੋਵਰ ਹੰਸ ਮਨ ਨਾਇਆ ਸਤਿਗੁਰ ਵੇਦ, ਸੁਰਤ ਨਿਰਥ ਪਰ ਚਾਪਿਆ ਅਸ਼ਟਕ ਮੰਦਲ ਛੇਦ, ਗਰੀਬ ਸੁਨ ਬੇ ਸੁਨ ਸੇ ਅਗਮ ਹੈ ਪਿੰਡ ਬ੍ਰਹਮਣ ਸੇ ਨਿਹਾਰੇ, ਸ਼ਬਦ ਸਮਾਨਾ ਸ਼ਬਦ ਮੈਂ ਅਵਗਤ ਵਾਰ ਨ ਪਾਰੇ, ਗਰੀਬ ਸਤਿਗੁਰੂ ਕੋ ਕੁਰਬਾਨ ਜਾ ਅਜਬ ਲਖਾਇਆ ਦੇਸੇ, ਪਾਰ ਬ੍ਰਹਮ ਪਰਵਾਨੇ।
ਨਿਰਾਲਮ ਨਿਰਨੇਸ਼ ਗ੍ਰੀਵ ਸਤਿਗੁਰੂ ਸੋਹਮ ਨਾਮ ਤੇ ਗੁਜ ਬਿਰਜ ਵਿਸਤਾਰ ਬਿਨ ਸੋਹਮ ਸੇ ਜਨਈ ਮੂਲ ਮੰਤਰ ਨਿਸਾਰ ਗ੍ਰੀਵ ਸੋਹਮ ਸੋਹਮ ਧੁਨ ਲਗੈ ਹੈ ਦਰਦ ਬੰਦ ਜਲ ਮਹਾਈ ਸਤਿਗੁਰੂ ਪਰਦਾ ਕੋ ਲਈ ਪ੍ਰਾਲੋਕ ਲੈ ਜਾਹੀ ਗ੍ਰੀਵ ਸੋਹਮ ਜਾਪਿਆ ਜਾਪੇ ਹੈ ਬਿਨ ਰਸਨਾ ਹੋਏ ਨੁਨ ਚੜੇ ਮੈਲ ਸੁਖ ਸੇ ਜੈ ਪਰ ਜਾ ਪਾਪਨੀ ਅਜਾਪੇ ਹੈ ਬਿਨ ਰਸਨਾ ਹੋਏ ਨੁਨ ਸਤਿਗੁਰ ਦੇਵ ਸਮੀਪ ਹੈ ਨਹੀਂ ਬਸਤੀ ਨਹੀਂ ਸੁਣ ਗ੍ਰੀਵ ਸੁਣ ਬਸਤੀ ਸੇ ਰਹਿਤ ਹੈ ਮਨ ਮੰਤਰ ਮਨ ਮਾਹੀ ਸਤਿਗੁਰ ਲੈ ਗਿਆ ਅਗਮ ਭੂਮੀ ਸਿਧਾਹੀ ਗ੍ਰੀਵ ਮੂਲ ਮੰਤਰ ਨਿਜ ਨਾਮ ਹੈ ਸੁਰਬ ਸਿੰਧੂ ਕੇ ਤੀਰ ਗੈਬੀ ਵਾਣੀ ਅਰਸ ਮੈਂ ਸੁਰ ਨਗਰ ਲੈ ਧੀਰ ਗ੍ਰੀਵ ਅਜਮ ਨਗਰ ਮੈਂ ਲੈ ਗਿਆ ਹਮਕੋ ਸਤਿਗੁਰੂਆਨੇ ਸੂਤੇ ਚਾਦਰ ਤਾਨ ਗ੍ਰੀਵ ਅਗਮ ਅਨਾਹਦ ਦੀਪ ਹੈ ਅਗਮ ਅਨਾਹਦ ਲੋਕ ਅਗਮ ਅਨਾਹਦ ਗਮਨ ਹੈ ਅਗਮ ਅਨਾਹਦ ਸਤਿਗੁਰ ਪਾਰਸ ਰੂਪ ਹੈ ਹਮਰੀ ਲੋਹਾ ਜਾਤ ਪਲਕ ਵਿੱਚ ਕੰਚਨ ਕਰ ਪਲਟੇ ਪਿੰਡ ਰੁਗਾਤ ਗ੍ਰੀਵ ਹਮ ਤੋ ਲੋਹਾ ਕਠਿਨ ਹੈ ਯੁਗਲ ਯੁਗਲ ਕੇ ਮੋਰ ਚੇ ਤੋੜ ਗੜੇ ਗਣ ਸਾਰ ਗ੍ਰੀਵ ਹਮ ਪਸੁਆ ਜਨ ਜੀਵ ਹੈ ਸਤਿਗੁਰ ਜਾਚ ਫਿਰੰਗੇ ਮੁਰਦੇ ਸੇ ਜਿੰਦਾ ਕਰ ਪਲਟ ਦਰਤ ਹੈ ਯੋਧਨ ਤੇ ਗਾਦੇ ਹੈ ਯੁਗਲ ਯੁਗਲ ਕੇ ਮੋਰ ਚੇ ਖੋਵੇ ਬ੍ਰਹਮ ਸੰਦੇਹ ਗ੍ਰੀਵ ਸਤਿਗੁਰ ਕੰਦ ਕਪੀਰ ਮ੍ਰਿਤੁਨ ਕਾ ਦੇ ਹੈ ਸੀਤ ਕਾ ਮੇਲ ਚੰਦ ਚਕੋਰਾ ਨੇ ਹੈ ਗ੍ਰੀਵ ਐਸਾ ਸਤਿਗੁਰ ਸੇ ਬਹੁ ਸਾਗਰ ਆਵੈ ਨਹੀਂ ਜੋਲਾ ਕਲ ਵਿਲ ਸੇ ਗ੍ਰੀਵ ਪੱਟਨ ਨਗਰੀ ਘਰ ਕਰ ਗਗਨ ਮੰਡਲ ਗੈ ਨਾਰ ਅਲਲ ਪੰਖ ਜੋ ਸੰਚਾਰ ਸਤਿਗੁਰ ਅਦਮ ਉਦਾਰ ਗ੍ਰੀਵ ਅਲਲ ਪੰਖ ਅਨੁਰਾਗ ਹੈ ਸੁਨ ਮੰਡਲ ਰਥੀ ਦਸ ਗਰੀਬ ਉਦਾਰਿਆ ਸਤਿਗੁਰ ਮਿਲੇ ਕਬੀਰ ਸੁਨ ਮੰਡਲ ਰਹਿ ਧੀਰੇ ਦਾਸ ਗਰੀਬ ਉਧਾਰਿਆ ਸਤਿਗੁਰ ਮਿਲੇ ਕਬੀਰ ਸਾਹਿਬ ਕਬੀਰ ਜੀ ਦੀ ਬਾਣੀ ਸੇ ਗੁਰਦੇਵ ਕਾਂਗ ਕਬੀਰ ਡੰਡਵਤ ਗੋਬਿੰਦ ਗੁਰੂ ਬੰਦੂ ਅਗਜਨ ਸੋਏ ਪਹਿਲੇ ਭਏ ਪ੍ਰਣਾਮ ਤੈਨ ਨਮੋ ਜੋ ਆਗੈ ਹੋਏ ਕਬੀਰ ਗੁਰੂ ਕੋ ਕੀ ਜੈ ਡੰਡਵਤ ਕੋਟ ਪ੍ਰਣਾਮ ਕੀਟ ਨ ਜਾਣੇ ਬ੍ਰੰਗ ਕੋਯੂ ਗੁਰੂ ਕਰਨੇ ਆਪ ਸਮਾਨ ਕਬੀਰ ਗੁਰੂ ਗੋਬਿੰਦ ਕਰ ਜਾਣੀਓ ਰਹੀਏ ਸਬਦ ਸਮਾਨ ਪਲ ਧਿਆਨ ਲਗਾਵੇ ਕਬੀਰ ਗੁਰੂ ਗੋਬਿੰਦ ਦੋਨੋ ਖੜੇ ਕਿਸਕੇ ਲਾਗੂ ਪਾਏ ਬਲਿਹਾਰੀ ਗੁਰੂ ਆਪਣਾ ਗੋਬਿੰਦ ਦੀਆ ਬਤਾਏ ਕਬੀਰ ਸਤਿਗੁਰ ਕੇ ਉਪਦੇਸ਼ ਕਾ ਸੁਣੀਆ ਜੈ ਸਤਿਗੁਰ ਮਿਲਤਾ ਨਹੀਂ ਜਾਤਾ ਯਮ ਕੇ ਦੁਆਰ ਕਬੀਰ ਯਮ ਦੁਆਰ ਮੈਂ ਦੂਤ ਸਭ ਕਰਤੇ ਹੁਣ ਤੱਕ ਬੋ ਨਾ ਛੋਟੇ ਤਾਲ ਫਿਰਤਾ ਚਾਰੋ ਖਾਨ ਕਬੀਰ ਚਾਰ ਖਾਨੀ ਮੈਂ ਵਰਮਤਾ ਕਬੂਲ ਲਗਦਾ ਪਾਰੇ ਸੋ ਫੇਰਾ ਸਭ ਮਿਟ ਗਿਆ ਸਤਿਗੁਰ ਕੇ ਉਪਕਾਰ ਕਬੀਰ ਸਾਧ ਸਮੁੰਦਰ ਕੀ ਮਸੀਹ ਕਰੂੰ ਲਿਖਣੀ ਕਰੂੰ ਬਨ ਰਹਾਏ ਗੁਰੂ ਗੁਣ ਲਿਖਿਆ ਨ ਜਾਏ ਕਬੀਰ ਬਲਿਹਾਰੀ ਗੁਰੂ ਆਪਣਾ ਘੜੀ ਘੜੀ ਸੋ ਸੋ ਬਾਰ ਮਾਨੁਸੇ ਦੇਵਤਾ ਕੀ ਆ ਕਰਤ ਨ ਲਾਈ ਵਾਰ ਕਬੀਰ ਗੁਰੂ ਕੋ ਮਾਨੁਸ ਜੋ ਗਿਣੇ ਚਰਣਾ ਨਤ ਕੋ ਪਾਣੇ ਤੇ ਨਰ ਨਰ ਕਹਿ ਜਾਏਗੇ ਜਨਮ ਜਨਮ ਹੋਵੇ ਸਮਾਨ ਕਬੀਰ ਗੁਰੂ ਮਾਨੁਸ ਕਰ ਜਾਣੇ ਤੇ ਨਰ ਕਹੀਏ ਅੰਦੇ ਹੋਏ ਸੰਸਾਰ ਮੈਂ
आज्ञा यम के पंद कबीरा ते नर अंध है गुरु को कहते हो रे हरि के रूठे ठोरे है गुरु रूठे नहीं ठोरे कबीरा हरि के रूठे ते गुरु के शरण जा कह कबीर गुरु रूठे ते हरि ने कबीर गुरु सो ज्ञान जो लीजिए शीश दीजिए दान बहुत भोलो बह गए रख जी अभिमान कबीर गुरु समान दाता नहीं यात्र शीश समान कबीर तन मन दिया तो भला किया है सिर का दासी भारे जो कब हो गए मैं दिया बहुत सह शर्मार बड़े गोविंद से मन में देख विचारे हरि सुमरे सो वारे गुरु सुमरे हुए पारे प्रिय तन बिस्की बेलड़ी गुरु अमृत की खाने शीश दिए जो गुरु मिले तो भी सस्ता दान दीप नो खंड में गुरु से बड़ा ना को करता करे ना कर सके गुरु करे सो हो एक बीर राम कृष्ण से कौन बड़ा तिन हो भी गुरु की ने गुरु आगे अधीन कबीर हर सेवा युग चारे है गुरु सेवा पल एक दास पटत्र ना तोले संतन किया विवेक कबीर हर सेवा युग चारे है गुरु सेवा पल एक दास पटत्र ना तोले संतन किया विवेक सतगुरु महिमा की साहिब गरीब दास जी की वाणी से सतगुरु दाता है कलमाई प्राण उदारे उतरे साई सतगुरु दाता दीन दयालम यम किंकर के तोड़े जालम सतगुरु दाता दया कराही अगम दीप से सो चले आई सतगुरु ना पंद्र पावे सतगुरु मिले तो अलख लखावे सतगुरु साहेब एक शरीरा सतगुरु बिना ना लागे तीरा सतगुरु बान भी अंगम मारे सतगुरु बो सागर से तारे सतगुरु बिना ना पावे पेंडा ऊंट हाट गण लीजे दर्द बंद दरवे जो मन कर है दूर अंदेशा सतगुरु दर्द बंद दरबारी उतरे साहेब सुन अधारी ये सरगुण वह निर्गुण पूजा गरीब निर्गुण सरगुण एक है दूजा ब्रह्म विकार निर्गुण साहेब आप सरगुण संत विचार खेल मंडा है सिर के साथ सतगुर भक्ति मुक्ति के दानी सतगुर बिना ना छूटे खानी मार्ग बिना चलन है तेरा सतगुर मेटे प्राण दान जो कर ही तन मन धन सब अर्पण धर ही सतगुर संग कला दर्शावे सतगुरु अरस विमान बिठावे सतगुरु बौसा करके कोली सतगुर पार निभावे डोली सतगुरु मादर पिदर हमारे बौसा करके तारण हारे सतगुर सुंदर रूपे पारा सतगुरु तीन लोक से न्यारा सतगुरु परम पदार्थ पूरा सतगुरु बिना ना बाजे तूरा सतगुरु आवादन कर देवे सतगुरु सतगुरु पशु मानुष कर डारे सिद्धि देकर ब्रह्म विचार गरीब ब्रह्म बनानी होते है सतगुरु शरणाधीन सबसे अधीन सतगुरु जो चावे सो कर ही चौदह कोट दूत जम डरी ओत भूत जम त्रास निवार सतगुरु जो चावे सो कर ही चौदह कोट दूत जम डरी ओत भूत जम त्रास निवार चित्रगुप्त के कागज पार साहिब कबीर जी की वाणी से गुरु महिमा
गुरु से अधिक ना कोई ठहराई मोक्ष पंथ नहीं गुरु बिन पाई। राम कृष्ण बढ़ते पुर राजा तिन गुरु बंद के निज का जागे भक्ति सतगुरु की कर ही आज नाम निज हर जय धर ही। गुरु चरण से ध्यान लगावे अंत कपट गुरु से ना लावे गुरु सेवा में फल सर्व से आवे गुरु मुख नर पार न पावे गुरु वचन निश्चय कर माने पूरे गुरु की सेवा ठाने गुरु की शरणा लीजे भाई जाते जीव नरक नहीं जाई गुरु कृपा कटाई फांसी विलम न हो मिले विनाशी गुरु बिन काहू न पाया ज्ञाना जो तो तब छड़े किसाना तीर्थ व्रत और सब पूजा गुरु बिन दाता और न दूजा। नाथ चौरासी सीता गुरु के चरण गोविंदा गुरु बिन प्रेत जन सब पावे वर्ष सिर गर्भ सुरहावे गुरु बिन दान पुण्य जो कर ही मिथ्या हो कभु न फल ही। गुरु बिन ब्रह्म न छूटे पाई कोट उपाय कर छुटराई गुरु के बिलाई कटे दुख पापा जन्म जन्म के मिटे गुरु के चरण सदा चित जीव जीवन जन्म सफल कर ली जय गुरु भक्त मन आत्म होई वाके हृदय रहु समोई अड़सठ तीरथ ब्रह्म में आवे सोफल गुरु के चरण पावे दसवां अंश गुरु को दी जय जीवन जन्म सफल कर ली जय गुरु की होम यज्ञ की जय गुरु की आज्ञा माहे रही जय गुरु श्रुत्रु गुरु हृदय समाना पावे चरण मुक्ति परवाना तन मन धन अर्प गुरु सेवे ओगल तान उपदेश लेवे सदगुरु की गति दारे और सकल बकवाद निवारे गुरु के सन्मुख वचन कहे सो शिष्य रहेंगे यही सुखद है गुरु से शिष्य करे चतुराई सेवाहीन नरक में जाई सोए सर्वस नहीं वारे ये कपट मत प्रीत उतारे सो जीव कैसे लोक से दाई बिन गुरु मिले मरे ना पाई गुरु से कपट करे चतुराई सो हम सा भव भर में आई गुरु से कपट शिष्य जो राखे यमराजा के मुख दर चाखे दो जन गो के निंदा करी शुक्र गर्भ में पढ़ी गुरु की निंदा सुने जो काना ताको निश्चय नरक निदाना अपने मुख निंदा जो करी परिवार सहित नरक में पढ़ी गुरु को तज बजे जो आना तापसवा को भोकट ज्ञाना गुरु से बैर करे सिद्धोरे पिंडी सहित नरक में पढ़ी गुरु आज्ञा शिष्य लोक जो करी चेला अथवा उपासक होई गुरु सम्मुख ले झूठ से जोई निश्चय नरक पड़े से सोई वेद पुराण भाषक सब कोई और पीछे ते सकल निवार सो शिष्य गौर नरक में पढ़ी रुदन राग पी वे नहीं करी मुख पर वचन करे परमाना घर पर जाए करे वे ज्ञाना जा जावे ता निंदा करी सो शिष्य क्रोध अग्नि में जरही वेद पुराण कह सब साखी साखी सब सब भाखी मानुष जन्म पाए कर खोवे सदगुरु मुखा युग युग रोवे गरीब गुरु द्रोही की पैड़ पे जय पग आवे वीर चौरासी निश्चय पड़े सतगुरु कहे कबीर कबीर जान बुझ साची तय जय करे झूठे से ले जाके समति है प्रभु सोपन मगिना दे है तात सतगुरु शरणा ली जय कपट भाव सब दूर करी जय योग यज्ञ तप दान करावे गुरु विमुख पल कबू न पावे शिष्य की अधीनता दो कर जो गुरु के आगे कर बो विनती चरण लागे अति शीतल बोल सब बहना मेटे सकल कपट के बहना हे गुरु तुम हो दीन दयाला मैं हूँ दीन करो प्रतपाला बंदी छोड़ मैं अति अनाथा बहुत जल बूढ़त पकड़ो हाथा
मत सुनाओ जन्म मरण भव दुख छुड़ाओ। यो आदिन हो शिष्य जब ही शिष्य पर कृपा करे गुरु तब ही मन कर्म चंद्र धने आगे ऐसी प्रीत देखे गुरु जब ही गुप्त मंत्र कहे गुरु तब ही भक्ति मुक्ति को पंथ बतावे गुरु होण को पंथ छुड़ावे। ऐसे शिष्य उपदेश सही पाई होय देव दृष्ट पुरुष पै जाई। ऐसे शिष्य उपदेश सही पाई होय देव दृष्ट पुरुष पै जाई। गुरु सेवा महात्म गंगा यमुना बद्री समेत जगन्नाथ धाम है देते फल प्राप्त तो। गुरु सेवा में फल पावे ते तो गुरु मातन को वारन पारा वरने शिव सन का दी कौरव तारा। गुरु को चरण परम कर जाने और भाव कबू नहीं गुरु को पुरुष ब्रह्म कर जाने और भाव कबू नहीं आने। जिन बातन से गुरु दुख पावे तिन बातों को दूर बहावे। अष्टांग से दंडवत प्रणामा संध्या प्राप्त करे निष्कामा। अष्टांग गुरु चरणामृत का महात्म कोटिक तीर्थ सब करे आवे। गुरु चरणा फल तुरंत ही पावे चरणामृत कदाचित पावे। चौरासी कटे लोक से धावे कोटिक जब तब करे करावे। सो फल तत्काल ही देवे सो गुरु सद्दो सार चनावे। यम बंधन से जीव मुक्तावे गुरु पद सेवे बिरला कोई। जापर कृपा साहिब की होई चढ़ भी मान वैकुंठ जाई। गुरु बिन वेद पढ़े जो प्राणी समझन सार रहे अज्ञानी। सतगुरु मिले तो अगम बतावे जम की आंच ताई नहीं आवे। गुरु से ही सुनाई जानो क्यों भूले तुम चतुर सियानो। गुरु सीढ़ी चढ़ ऊपर जाई सुख सागर में रहे समाई। गौरी शंकर और गणेशा सब ही लेना गुरु उपदेशा। शिव ब्रज गुरु सेवा गुरु सोए दुख पावे जन्म जन्म सोए डकावे। गुरु सेवे सो चतुर सियाना गुरु पढ़ कर कोई और न आना। गुरु सेवे सो चतुर सियाना गुरु पढ़ कर कोई और न आना। साहिब कबीर के उपदेश कबीर जो तो को काटा बोवे है ताको बो तू फूल तो फूल के फूल वाको है त्रिशूल। कबीर दुर्बल को नस्ताई ये जागी मोटी हाय। बिना जीव के श्वास से लोभ सम हो जाए। कबीरा आप ठगाई ये और न ठगिए कोई। आप ठगाई सुख होते है और ठगे दुख हो। एक बिरिया दुनिया में आए के छाड़ दे तू बैठे ना हो कहे। कबीर विकार चार के तो पात लख ले है। एक साहेब के बंदगी वह भूख कबीर कहे कबीर पुकार के तो बात लख ले है। एक साहेब के बंदगी वह भूखों को कुछ दे। कबीर इष्ट मिले और मन मिले मिले सकल रसरी। कहे कबीर ता जाइए ये संतन की प्रीत। कबीर ऐसी वाणी बोलिए मन का आपा खोवे। कबीर जग में बैरी कोई नहीं जो मन शीतल होए। या आपा को डार दे दया करे सबको। एक बीर कहते को कह जाने दे गुरु किसी तो ले। साकट और समाने को उल्ट जवाब ना दे। एक बीर हस्ती चढ़िए ज्ञान के सहज दुली चाडारे। स्वान रूप संसारे है भोखड़ दे जखमार। सिर पर सिर जनहारे हस्ती चढ़िए नहीं कुकर उसे हजार। एक बीर आवत गाली एक है कह कबीर ना उलटियो रहे एक की एक।
कृपाली से उपज कर कष्ट और मीच हर चले सो साधु है लाग मरे सो नीच हर जन तो हारा भला जीतन दे संसार कथा करो करता रे की सुनो कथा करता आन कथा सुनिए नहीं कहे बंदे तू कर बंदगी जो चाहे दीदारे अवसर मानस जन्म का बार न बारंबार बंजारे के बैर जो खांड लाद मुस्काते हैं बिन सतगुरु उपदेश बंजारे के बैल जो परम फिरा बहुदेश खांड लाद मुस्काते हैं बिन सतगुरु उपदेश सुमरण कांग कबीर सुमरण मार्ग सहज का सतगुरु दिया बताए सासु सासो सुमरता एक दिन मिल सी आए कबीर माला सासु सासे की फेरेंगे निजता से चोरा सिवर में नहीं कटे कर्म के पास कबीरा सुमन सारे है और सकल जंजाल आज अंत मत सो दिया दूजा देखा ख्याल कबीर निसुख आत्म राम है मनसा वाचा कर्म ना सुमरा सुमरण सार दुख में सुमरण सब करे सुख करे ना गोए सुख में सुमरण करे तो दुख का ही हो किया दुख में किया याद कह कबीरता दास की साई ओ मत जानियो प्रीत घट मम चरत मारू तो तुम सुमरत मारू जीवत सुमरो जब तब संयम साधना सब सुमरण के माही कबीरा जाने राम जन सुमरण संत सुनाए कबीर जिन हर जैसा सुमरिया ताको तैसा लाभ ओसा प्यास न भागई जब लगत से नहीं आप जैसे दाम कंगाल कह कबीर विसर नहीं पल पल लेख संभाल कबीर सुमरण क्यों सुन लाई जैसे पानी मीने प्राण तज पल बिछड़े साहिब कबीर कह दीन कबीरा सतनाम सुमर ले प्राण जांगे छू करके प्यारे आदमी चलते लेंगे लूट कबीर लूट सको तो लूटी राम नाम है पीछे फिर पछताओगे प्राण जागे छूट कबीर सोया तो निष्फल गया जागया सो पर ले साहिब हरना राखे सी जब मांगे तब दे तो सही नाम की ओ न चिंता दासे जो कोई चिंता नाम बिना सोए काल के पास कबीर जब ही नाम हरते तरो भयो पाप को नाशे मानो जिंदगी अजमे की पड़ी पुराने गासे कबीर अलम तरे अपारे अजा मेल गण का सुख सदना शिवरी नारे सोने में कोई कहने नाम बाकी पंखी पावरी मेरे तन का चाम कबीर नाम जपत कन्या बली साकट भला ना भूत छेरी के गल गल थैना जिसमें जोत न भूत धनवंता ना कोई धनवंता सो जानिए राम नाम धन हो कबीर ऐसे महंगे मोले का एक श्वास तो जाए चौदह लोग नहीं पटता रे काहे दूर मिला एक कबीर जीवन तो राम
ਭਾਈ ਬਲਾ ਜੈ ਸਤ ਸੁਮਰਨ ਹੋਵੇ ਲੱਖ ਵਰਸ ਕਾ ਜੀਵਨਾ ਲੇਖਤ ਰਹਿਣਾ ਕੋ ਏਕ ਬਿਰ ਕਹਿਤਾ ਹੂੰ ਕਈ ਜਾਤੇ ਹੂੰ ਸੁਣਤਾ ਹੈ ਸਭ ਕੋ ਸੁਮਰਨ ਸੇ ਭਲਾ ਹੋਏਗਾ ਨਾਥ ਭਲਾ ਨਾ ਹੋ ਹਰਿ ਕੀ ਭਗਤੀ ਬਿਨ ਜਗ ਜੀਵਨ ਸੰਸਾਰੇ ਕਿਰ ਭਗਤੀ ਭਾਵ ਬਾਧਵ ਨਦੀ ਸਵੇ ਚਲੇ ਗਹਿਰਾਏ ਸ੍ਰੀਤਾ ਸੋਏ ਜਾਣੀਓ ਜੇਠ ਮਾਸ ਠਹਿਰਾਏ ਕਿਰ ਭਗਤੀ ਬੀਜ ਬਿਨ ਸਹਿ ਨਹੀਂ ਆਏ ਪਰ ਸੋ ਝੋਲੇ ਜੈ ਕੰਚਨ ਵਿਸ਼ਟਾ ਪੜੈ ਘਟੈ ਨ ਤਾ ਕਾਮ ਲੈ ਕਬੀਰ ਕਾਮੀ ਕਰ ਦੇ ਲਾਲੇ ਜੀ ਇਨ ਪੈ ਭਗਤੀ ਨ ਹੋ ਭਗਤੀ ਕਰੈ ਕੋਈ ਸੋਰੇ ਮਾ ਜਾਤ ਵਰਣ ਕੁਲ ਖੋ ਏਕ ਬਿਰ ਜਬ ਲਗ ਭਗਤੀ ਸਹਿ ਕਾਮ ਨਾ ਤਬ ਲਗ ਨਿਸ਼ਪਲ ਸੇਵ ਕਹਿ ਕਬੀਰ ਵੇ ਕਿਉਂ ਮੈਲੈ ਨਿਸ਼ਕਾਮੀ ਨਿਜ ਦੇਵ ਏਕ ਬਿਰ ਜਬ ਲਗ ਭਗਤੀ ਸਹਿ ਕਾਮ ਨਾ ਤਬ ਲਗ ਨਿਸ਼ਪਲ ਸੇਵ ਕਹਿ ਕਬੀਰ ਵੇ ਕਿਉਂ ਮੈਲੈ ਨਿਸ਼ਕਾਮੀ ਨਿਜ ਦੇਵ ਅਤ ਸਾਤੋਂ ਵਾਰ ਕਿਰਮੇਣੀ ਗਰੀਬ ਦਾਸ ਜੀ ਕੀ ਬਾਣੀ ਸੇ ਸਾਤੋਂ ਵਾਰ ਸਮੂਲ ਬਖਾਨੋ ਪੈਰ ਗਲੀ ਐਤਵਾਰ ਅੰਤਰ ਨਾ ਕੋਈ ਲਗੇ ਚਾਂਤਰੀ ਪਦਮੈ ਸੋਈ ਸੋਮ ਸੰਭਾਲ ਕਰੋ ਦਿਨ ਰਾਤੀ ਦੂਰ ਕਰੋ ਨੈ ਦਿਲ ਕੀ ਕਾਤੀ ਮੰਗਲ ਮਨ ਕੀ ਮਾਲਾ ਫੇਰੋ ਚੌਦਹ ਗੋਡ ਜੀਤ ਗੁੰਜਰ ਬੁੱਧ ਬਿਨਾਨੀ ਵਿਦਿਆ ਦੀ ਜੈ ਬ੍ਰਹਸਪਤਿ ਵਿਆਸ ਬਹਿ ਬੈਰਾਗਾ ਤਾਤੇ ਮਨ ਰਾਤੇ ਅਨੁਰਾਗਾ ਸੁਕਰ ਸਾਲਾ ਕਰਮ ਬਤਾਇਆ ਜਦ ਮਨ ਮਾਨ ਸਰੋਵਰ ਸਨਿਚਰ ਸਵਾਸਾ ਮਾਇ ਸਮੋਇਆ ਜਬ ਹਮ ਮਕਰ ਕਾਰ ਮਗਰ ਰੋਇਆ ਰਾਹੂ ਕੇ ਤੂ ਰੋਕਿਨ ਘਾਟਾ ਸਤਿਗੁਰ ਖੋਲੇ ਬਦਨ ਕਪਾਟਾ ਨੌਗਰ ਨਮਨ ਕਰੈ ਨਿਰਵਾਨਾ ਅਵਗਤ ਨਾਮ ਨਿਰਾ ਨਮ ਜੈਣਾ ਨੌਗਰ ਨਾਦ ਸਮੋਏ ਨਾਸਾ ਸਹਿਸ ਕਮਲ ਦਰਕੀ ਦਿਸ਼ਾ ਸੂਲ ਤੋਂ ਜਿਸਕਾ ਖੋਇਆ ਨਿਰਾਲਮ ਨਿਰਭੈ ਪਦ ਜੋਇਆ ਕਠਿਨ ਵਿਸੰਗਤ ਹਮਾਰੀ ਕੋਈ ਨਾ ਜਾਣਦੇ ਚੰਦਰ ਸਮੁਲ ਚਿੰਤਾਮਣੀ ਪਾਇਆ ਗਰੀਬ ਦਾਸ ਪਦ ਪਦੇ ਸਮਾਇਆ ਚੰਦਰ ਸਮੁਲ ਚਿੰਤਾਮਣੀ ਪਾਇਆ ਗਰੀਬ ਦਾਸ ਪਦ ਪਦੇ ਸਮਾਇਆ ਅਤ ਸਰਵ ਲਕਸ਼ਣ ਗ੍ਰੰਥ ਗਰੀਬ ਉੱਤਮ ਕੁਲ ਕਰਤਾਰੇ ਦੇ ਦਵਾਦਸ ਭੂਸ਼ਣ ਸੰਗ ਰੂਪ ਧਰਮ ਦੇ ਦਇਆ ਕਰ ਗਿਆਨ ਬਜਨ ਸੰਸੰਗ ਸ੍ਰੀ ਸੰਤੋਸ ਵਿਵੇਕ ਦੇ ਅਕਸਮਾ ਦਇਆ ਇਕਤਾਰੇ ਭਾਵ ਭਗਤੀ ਵੈਰਾਗ ਦੇ ਨਾਮ ਨਿਰਾਲਮ ਸਾਰੇ ਯੋਗ ਯੁਗਤੀ ਜਗਦੀਸ਼ ਦੇ ਸੁਖ ਸੁਖ ਧਿਆਨ ਦਿਆਲੇ ਸੁਰਗ ਨਰਕ ਪਾਚੈ ਨਹੀਂ ਮੁਖ ਸੰਦਨ ਸੇ ਦੂਰੇ ਬੜੀ ਗਰੀਬੀ ਜਗ ਮੈਂ ਸੰਤ ਚਰਨ ਦੂਰੇ ਜੀਵਤ ਮੁਕਤਾ ਸੋ ਕਹੋ ਆਸਾ ਤ੍ਰਿਸ਼ਨਾ ਖੰਡੇ ਮਨ ਕੇ ਜੀਤੇ ਜੀਤੇ ਹੈ ਕਿਉਂ ਵਰ ਮੈਂ ਬਰਮੰਡੇ ਸਾਲਾ ਕਰਮ ਸਰੀਰ ਮੈਂ ਸਤਿਗੁਰ ਦੀਆ ਲਖਾਏ ਗਰੀਬ ਦਾਸ ਗਲਤਾਨ ਪਗ ਨਹੀਂ ਆਵੇ ਨਹੀਂ ਜਾਏ ਚੌਰਾਸੀ ਕੀ ਚਾਲ ਕਿਆ ਮੋਸੇ ਤੀਸ ਚੋਰੀ ਧਾਰੀ ਕਰਦੇ ਹੈ ਜਾਗੇ ਮੁੰਡੇ ਕੀ ਹੈ ਕਾਮ ਕ੍ਰੋਧ ਮਦ ਲੋਭ ਲਟ ਛੁੱਟੀ ਰਹੇ ਵਿਕਰਾ ਕ੍ਰੋਧ ਕਸਾਈ ਉਰ ਬਸੈ ਕੋ ਸਭ ਸੁਰਾ ਗਰਗਾਲੇ ਹਰ ਸੋ ਕੈ ਸਵਾਨ ਗਤੀ ਸੰਸੈ ਸਰਬ ਸਰੀਰੇ ਨਾਗ ਦੁਸ਼ ਬੜੇ ਰੋਗੇ ਹੈ ਜਮ ਕੇ ਪ੍ਰਣ ਜੀਰੇ ਆਸਾ ਤ੍ਰਿਸ਼ਨਾ ਨਦੀ ਮੈਂ ਡੁੱਬੇ ਤਿੰਨੂ ਲੋਕੇ ਮਨਸਾ ਮਾਇਆ ਵਿਸਤਰੀ ਆਤਮ ਆਤਮ ਦੋਸੇ ਇੱਕ ਸਤਰੂ ਇੱਕ ਮਿੱਤਰ ਜਮਕੀ ਨਗਰੇ ਜਾਏਗਾ ਸਮਝ ਹਮਾਰਾ ਮਾਨ ਨੰਦਾ ਬਿੰਦਾ ਛੋੜੇ ਦੇ ਸੰਤਨ ਸ਼ੌਕਰ ਪ੍ਰੀਤੇ ਬਹੁ ਸਾਗਰ ਤਿਰ ਜਾਤੇ ਹੈ ਜੀਵਨ ਮੁਕਤ ਕੀਤੇ ਜੈ ਤੇਰਾ ਉਪਜਾ ਨਹੀਂ ਤੋ ਸਬਦ ਸਾਖੀ ਸੁਣਦੇ ਸਾਖੀ ਗੁਰ ਸੰਗੀਤ ਹੈ ਦਸੇ ਲਾਓ ਨੇ ਹੈ ਸੁਰਗ ਸਾਹਿਬ ਦਸਮਾਨੇ ਪੈਰੇ ਭਟਕਦੇ ਹੈ ਮਨ ਮੂਗੇ
ਢੂੰਡੇ, ਖਾਲਕ ਤੋਂ ਕੋਇਆ ਨਹੀਂ ਇਸੀ ਮਹਿਲ ਮੈਂ ਢੂੰਡੇ, ਕਰਮ ਬਰਮ ਬਾਰੀ ਲਗੇ ਸੰਸਾ ਸੂਲ ਬਬੂਲੇ, ਡਾਲੀ ਪਾਨੋ ਡੋਲਤੇ ਪਰਸਤ ਨਾਹੀ ਮੂਲੇ, ਸਵਾਸਾ ਹੀ ਮੈਂ ਸਾਰੇ ਪਦ ਪਦ ਮੈਂ ਸਵਾਸਾ ਸਾਵੇ, ਗਮਦੇ ਹੀ ਕਾ ਖੋਜ ਕਰੋ ਆਵਾਗਮਨ ਵਾਰੇ, ਬਿਨ ਸਤਿਗੁਰ ਪਾਵੇ ਨਹੀਂ ਖਲ ਖੋਜ ਵਿਚਾਰੇ, ਚੌਰਾਸੀ ਜਗ ਜਾਤੇ ਹੈ ਚਿੰਨਤ ਨਾਹੀ ਸਾਰੇ, ਮਰਦ ਗਰਦ ਮੈਂ ਮਿਲ ਗਏ ਰਾਵਣ ਸ਼ੇਰਨ ਧੀਰੇ, ਤੇਰੀ ਕਿਆ ਬੁਨਿਆਦ ਹੈ ਜੀਵ ਜਨਮ ਦਰ ਲੇਤੇ, ਗਰੀਬ ਦਾਸ ਨਾਮ ਬਿਨ ਖਾਲੇ ਪਰਸੀ ਖੇਤ, ਤੇਰੀ ਕਿਆ ਬੁਨਿਆਦ ਹੈ ਜੀਵ ਜਨਮ ਦਰ ਲੇਤੇ, ਗਰੀਬ ਦਾਸ ਨਾਮ ਬਿਨ ਖਾਲੇ ਪਰਸੀ ਖੇਤ। ਅਤ ਬ੍ਰਹਮੇ ਦੀ ਗਿਆਨ ਸਾਗਰ ਅਤਿ ਉਜਾਗਰ ਨਿਰਵਿਕਾਰ ਨਿਰੰਜਨ, ਬ੍ਰਹਮ ਗਿਆਨੀ ਮਹਾਜਾਨੀ ਸਤਿਗੁਰ ਦੁਗਵੰਦਨ, ਮੋਲ ਚੰਦਰ ਮਹੇਸ਼ਵਾਸਾ ਰਕਤ ਵਰਨ ਜਾ ਜਾਣੀਏ, ਕਿਲਿਯਮ ਨਾਮ ਕੁਲੇ ਨ ਤਤ ਸਤਸਬਦ ਹਮਾਰਾ ਮਾਨੀਏ, ਸਵਾਚਵਰ ਬ੍ਰਹਮਾ ਦੇਵਾ ਸਾ ਸਾਵਤਰੀ ਬ੍ਰਹਮਾ ਰਹੇ, ਓਮ ਜਾਪ ਜਪੰਤੇ ਹੰਸਾ ਗਿਆਨ ਯੋਗ ਸਤਿਗੁਰੂ ਕਹੇ, ਨਾਭਿ ਕਮਲ ਮੈਂ ਵਿਸ਼ਨੂੰ ਵਿਸੰਬਰ ਜਾਂ ਲਕਸ਼ਮੀ ਸਿੰਘ ਵਾਸੇ, ਹਰਿਯਮ ਜਾਪ ਜਪੰਤੇ ਹੰਸਾ ਜਾਨਤ ਬਿਰਲਾ ਦਾਸੇ ਹੈ, ਅਰਧ ਕਮਲ ਮਾ ਦੇਵ ਦੇਵ ਸਤੀ ਪਾਰਵਤੀ ਸੰਗੇ ਹੈ, ਸੋਹਮ ਜਪ ਜਪੰਤੇ ਹੰਸਾ ਗਿਆਨ ਯੋਗ ਬਲ ਰੰਗੇ ਹੈ, ਕੰਠ ਕਮਲ ਮੈਂ ਬਸੇ ਤਵੀਜਾ ਗਿਆਨ ਧਿਆਨ ਬਿਰਲਾਸੇ, ਚਕਰਮ ਕਾਲ ਕਰਮ ਆਵਦ ਤੰਕੁ ਪਾਸੇ, ਤਿਰਕੁਟੀ ਕਮਲ ਪਰਮ ਹੰਸ ਪੂਰਨ ਸਤਿਗੁਰ ਸਮਰਥ ਆਪੇ ਹੈ, ਮਨ ਪਾਉਣਾ ਸਮਸਿੰਦ ਮੇਲੋ ਸੁਰਤ ਨਿਰਤ ਕਾਲ ਜਾਪੇ ਹੈ, ਸਹਿਜ ਕਮਲ ਤਲ ਆਪੇ ਸਾਹਿਬ ਜੋ ਫੂਲਨ ਮਦ ਗੰਦੇ ਹੈ, ਪੂਰ ਰਹਾ ਜਗਦੀਸੇ ਯੋਗੀ ਸਤ ਸਮਰਥ ਨਿਰਬੰਧੇ ਹੈ, ਮੀਨੀ ਕੋਜ ਹਨੋ ਜੇ ਹਰਦਮ ਉਲਟ ਪੰਥ ਕੀ ਬਾਟੇ ਹੈ, ਇਲਾ ਪਿੰਗਲਾ ਸੁਸਮਨ ਖੋਜੋ ਚਲ ਹੰਸਾ ਓਗਟ ਘਾਟੇ ਹੈ, ਐਸਾ ਯੋਗ ਵਿਯੋਗ ਵਰਣੋ ਜੋ ਸੰਕਰ ਨੇ ਚਿਤ ਧਰਿਆ, ਕੁੰਭ ਕਰੇ ਤਿਲ ਦਵਾਦਸ ਪਲਟੇ ਸੁਨ ਸਿੰਘ ਆਸਨ ਅਮਰ ਆਸਨ ਅਲਖ ਪੁਰਸ ਨਿਰਵਾਨ ਹੈ, ਅਤੀ ਲੋਲਿਨ ਮੈਂ ਦੇਨੇ ਮਾਲਕ ਕਾਦਰ ਕੋ ਕੁਰਬਾਨ ਹੈ, ਐ ਨਰਸ਼ੰਦ ਅਬੰਦ ਅਵਗਤੀ ਕੋਟ ਵੈਕੁੰਠ ਨਗਰ ਉਪੇ ਹੈ, ਅਪਰੰਪਾਰ ਵਿਦਾਰੇ ਦਰਸ਼ਨ ਗੁਰੇ ਨਿਸ਼ਾਨ ਖਣ ਧੁਨੀ ਸੁਨ ਸੋਹਨ ਲੈਦੀ ਗਾਈਏ, ਬਾਜੇ ਨਾਦੇ ਗਾਦੇ ਅਗਹਿ ਤਾਰੇ ਮਨ ਠਹਿਰਾਈਏ, ਸੁਰਤ ਨਰਤ ਮਨ ਪਾਵਨ ਪਲਟੈ ਬੰਕ ਨਾਲ ਸਭ ਕੀ ਜੀਏ, ਸਪਤਪੁਰੀ ਮੇ ਰੂਨ ਖੋਜੋ ਮਨ ਮਨਸਾ ਗੈ ਰਾਖੀਏ, ਉੜੇ ਬੋੜੇ ਆਕਾਸੇ ਗਮਨਮ ਪਾਂਚ ਪੱਚੀ ਸੋ ਨਾਖੀਏ, ਗਗਨ ਮੰਡਲ ਕੀ ਸੈਲ ਕਰ ਲੈ ਬਹੁਰ ਨਯ ਸਾਧਾਵੇ, ਚਲ ਹੰਸਾ ਪਰ ਲੋਕ ਪਠਾਉ ਬਹੁ ਸਾਗਰ ਨਹੀਂ ਆਵੇ ਹੈ, ਕੰਦਰਬ ਜੀ ਕਉ ਜੀ ਕੈ ਯੋਗੀ ਸਟਕਰਮੀ ਯੋ ਖੇਲੇ ਹੈ, ਹਮ ਬੇ ਮਨ ਨਿਹਾਲ ਗੁੰਡ ਸੁਰਤ ਨਿਰਤ ਕਾ ਮੇਲ ਹੈ, ਜਪ ਅਜਪ ਥਰ ਪੋ ਤਿਰ ਕੁਟੀ ਸੰਯਮ ਡੋਲ ਲਗੈ, ਮਾਨ ਸਰੋਵਰ ਨਾਨ ਹੰਸਾ ਗੰਗ ਸੈ ਸੁਗ ਜਿਤ ਬਗੈ ਹੈ, ਕਾਲੰਦਰੀ ਕੁਰਬਾਨ ਕਾਦਰੇ ਅਵਗਤ ਮੂਰਤੀ ਖੂਬ ਹੈ, ਸਹਰ ਸਵੇਦ ਵਿਸ਼ਾਲ ਲੋਚਨ ਕਰਤਾ ਨਾ ਮਹਿਬੂਬ ਹੈ, ਦਿਲ ਅੰਦਰ ਦੀਦਾਰ ਦਰਸ਼ਨ ਬਾਰ ਅੰਤ ਨਾ ਜਾਈਏ, ਕਾਇਆ ਮਾਇਆ ਕਾਬਾ ਪੂਰੀ ਤਨਮਾ ਸੀਸ ਚੜਾਈਏ, ਅਵਗਤ
ਯੁਗਾਦ ਯੋਗੀ ਲੋਲੀ ਨ ਹੈ ਗਗਨ ਮੰਡਲ ਗਲਤਾ ਨੈ ਗੈਬੀ ਬਿਨ ਮੁਖ ਬਾਣੀ ਗਾਵਹੀ ਬਿਨ ਆਕਾਰ ਜੋਖ ਨਿਰਮਲ ਦਸ਼ਟ ਮੁਸ਼ਟ ਨਹੀਂ ਆਵਹੀ ਜਲ ਮਿਲ ਨੂਰ ਜ਼ਹੂਰ ਜੋਤੀ ਕੋਟਿ ਪਦਮ ਦੀਆਰੇ ਹੈ ਉਲਟ ਨੈਣ ਬੇ ਸੁਣ ਵਿਸਤਰ ਜਾਂ ਤਾਂ ਦੀਦਾਰੇ ਹੈ ਅਸ਼ਟ ਕਮਲ ਦਲ ਸਕਲ ਰਮਤਾ ਤ੍ਰਿਕੁਟ ਕਮਲ ਮਦ ਨਿਰਖਹੀ ਸੋਏ ਦੋ ਦਸਨ ਗੁੰਮਟ ਆਗੇ ਬਜਰੰਗ ਗੰਡੇ ਪਰ ਕਹੀ ਸੁਣ ਮੰਡਲ ਸਤਲੋਕੇ ਚਲੀਏ ਬਿਨ ਚਸ਼ਮਾ ਇੱਕ ਬਿਨ ਦੇਖਿਆ ਬਿਨ ਸਰਵਣ ਸੁਣ ਦੋਨੇ ਹੈ ਚਰਨ ਕਮਲ ਮੈਂ ਹੰਸ ਰਹਿ ਤੇ ਬਹੁਰੰਗੀ ਵਰਿਆ ਸੁਖ ਸਮੂਰਤੇ ਸ਼ਾਮ ਸੂਰਤੇ ਅਜਲ ਵਾਂਗੇ ਰਾਮ ਹੈ ਨੌ ਸੁਰ ਬੰਦ ਨੇ ਸੰਖ ਖੇਲੋ ਦਸਵੇਂ ਘਰ ਮੁਖ ਮੋਲੇ ਵਾਣੀ ਜੀਵਤ ਹੀ ਜਗ ਮੈਂ ਮਾਰੋ ਉਜਲ ਹੀ ਰੰਗਰ ਸ਼ਵੇਤ ਬਹੁਰਾ ਅਕਸ਼ੈ ਵਰਕਸ਼ਤ ਬਾਗੋ ਕਾਲ ਵਿਸਾਲ ਸੋਹਮ ਤੇਵਰ ਬੈਰਾਗੇ ਹੈ ਮਨਸਾ ਨਾਰੀ ਕਰਪਨਿਹਾਰੀ ਕੁੰਭ ਕਾਇਆ ਪਾਗ ਲਗਾਇਆ ਫੂਲੇ ਹੈ ਫੂਲ ਵਿਸਾਲੀਆ ਕਛ ਮਛ ਕੂਰਨ ਵਰਦੋਲਨ ਸੇਸੈ ਸੁਨ ਗਾਵਹੀ ਅਰਧ ਮੁਨਿ ਸ਼ੇਰ ਕੈ ਨਿੰਦਨ ਬ੍ਰਹਮਾ ਪਾਰ ਨ ਪਾਵਹੀ ਸੰਭੂ ਯੋਗ ਵਿਯੋਗ ਸਾਜਾ ਅਚਲ ਅੜਕ ਸੀਮਾ ਦੇ ਹੈ ਬਿਨਾ ਅਗਮ ਅਗਾਤੇ ਹੈ ਸੰਕਾ ਦੀ ਕੋਰ ਸਿੱਧ ਚੁਰਾਸੀ ਗਿਆਨ ਦਰਦ ਹੈ ਦਾਸੇ ਕਾ ਚੌਵੀ ਸੋ ਅਵਤਾਰ ਜਬੰਗ ਹੈ ਪਰਮ ਹੰਸ ਪਰ ਪਾਸੇ ਕਾ ਸਹਸਰ ਰਾਸੀ ਔਰ 3300 ਸੂਰਜ ਚੰਚੀ ਰਾਗੇ ਹੈ ਧਨ ਅੰਬਰ ਧਰਣੀ ਦਰ ਰਟਤੇ ਅਵਗਤ ਅਚਲ ਵੀ ਆਗੇ ਹੈ ਸੁਰ ਨਰ ਮੁਨਿ ਜਨ ਸਿੱਧ ਔਰ ਸਾਧਕ ਪਾਰ ਬ੍ਰਹਮ ਕੋ ਰਟਤ ਹੈ ਮੰਗਲਾ ਚਾਰ ਚੌਰੀ ਗਿਆਨ ਯੋਗ ਜਾਂ ਬਟਤ ਹੈ ਚਿਤ੍ਰਗੁਪਤ ਧਰਮ ਰਾਏ ਗਾਵੇ ਆਦਿ ਮਾਇਆ ਓਂਕਾਰੇ ਹੈ ਕੋਟ ਸਰਸਵਤੀ ਲਾਭ ਕਰਤ ਹੈ ਐਸਾ ਬ੍ਰਹਮ ਦਰਬਾਰੇ ਕਾਮਤੇ ਨੂੰ ਕਲਮ ਰਕਸੇ ਜਾ ਕੇ ਇੰਦਰ ਅੰਸੁਰ ਵਰਤ ਹੈ ਪਾਰਵਤੀ ਕਰ ਜੋ ਲਕਸ਼ਮੀ ਸ਼ਕਤੀ ਸੋਭਾ ਕਰਤ ਹੈ ਗੰਧਰਵ ਗਿਆਨੀ ਗੋਰਖ ਦੱਤ ਯੁਗਾਦ ਯੋਗੀ ਨਾਮ ਜਲੰਧਰ ਲੀਜੀਏ ਭਰਤਰੀ ਗੋਪੀ ਚੰਦਾ ਸੀ ਜੈਸੀ ਦੀਖਿਆ ਦੀਜੀਏ ਸੁਲਤਾਨੀ ਬਾਜੀਤ ਫਰੀਦਾ ਪੀਪਾ ਪਰਚੇ ਪਾਈਆਂ ਦੇਵਲ ਪੇਰਾ ਗੋਕ ਗੁਸਾਈ ਨਾਮਾ ਕੇ ਛਾਨ ਛਵਾਈਆਂ ਛਾਨ ਛਵਾਈ ਗਊ ਜਵਾਈ ਗਣਕਾ ਚੜੀ ਵਿਮਾਨ ਮੈਂ ਸਦਨਾ ਬਕਰੇ ਕੁਮਤ ਮਾਰੇ ਪਹੁੰਚੇ ਆਨਰੀ ਦਨ ਭਗਤੀ ਕੇਸੋ ਬਣਜਾਰਾ ਸੰਗ੍ਰਹਿ ਦਾਸ ਕਮਾਲ ਥੇ ਹੇ ਹਰ ਹੇ ਹਰ ਹੋਤੀ ਆਈ ਗੁਣ ਜੀ ਔਰ ਪਾਲੇ ਥੇ ਗਬੀ ਖਿਆਲ ਵਿਸਾਲ ਸਤ ਗੁਰੂ ਅਚਲ ਦਿਗੰਬਰ ਖੀਰ ਭਗਤੀ ਹੇ ਬਕਾਇਆ ਦਰਿਆਏ ਅਵਗਤ ਸਤ ਕਬੀਰ ਨਾਨਕ ਦਾਦੂ ਅਗਮ ਅਗਾਦੂ ਤੇਰੀ ਜਹਾਜ ਕੇ ਵਟ ਸਈ ਸੁਖ ਸਾਗਰ ਕੇ ਹੰਸ ਆਏ ਭਗਤੀ ਨੰਬਰ ਉਰ ਦਰੀ
कोटि भानु प्रकाश पूर्ण रोम रोम की लारे अचल अमंगी सत संगी अवगत का दीदारे धन सत गुरु उपदेश देवा चौरासी ब्रह्म मेट तेज पुंड तन देह धर कर इस विधि हमको भेट ही सब जनवास आकाश वाणी जो सत गुरु का रूप है चंद सूरज ना पवन पानी नजा छाया रूप है रतारम ताराम साहिब अवगत अलह लेख है भूले पांत विटंब वादी कुल का खाविंद एक रोम रोम में जाप जप ले अष्ट कमल दल मेल है सुरत निरत को कमल पठाऊ जागी पक बिन तेल हरदम खोज हनोज हाजर त्रिवेणी के तीर है दस गरीब तरीब सत गुरु बंदी छोड़ कबीर हरदम खोज हनोज हाजर त्रिवेणी के तीर है दस गरीब तरीब सत गुरु बंदी छोड़ कबीर सत साहेब।